फड़ के ते दिल्ली दे अंदर मरवा देंदा है। औरंगजेब ये जेड़ा राग दी अर्थी बनवा के ते एक डूंगा खड्डा पटवा के उहदे विच राग गाए जाण वाले साजा नूं दबा देना चाहुंदा है। औरंगजेब इहदी चिट्ठी आई धन श्री गुरु गोबिंद सिंह पातशाह दे कोल। चिट्ठी नूं पढ़िया गया, चिट्ठी दे अंदर प्यार दे बोल ने पर अंदर दी साजिश धन श्री गुरु गोबिंद सिंह पातशाह तो कोई लुकी नहीं है, चंगी तरह जानदे ने, छिपी नहीं है। चिट्ठी दे बोल सन, ऐ गुरु गोबिंद सिंह पातशाह, तुसी दरवेश हो, तुसी फकीर हो, गुरु नानक दी गद्दी दे वारस हो। मैं गुरु नानक साहब जी दा सत्कार करदा हां, मेरे कोलों जिहड़ी भुल होई सो होई, ए भुल गुरु तेग बहादुर साहब दी शहादत वाली कह रहा है, भुल होई सो होई, मैं सतगुरु दी शहादत तो बाद बड़ा पछताया। और तुहाडे ज्ञातली मैं एक होर बेनती करदा चला, औरंगजेब अपने वालों अहलकारा दे हाथ नजराना भेजदा है काबे दे मंदर दे अंदर, ते काबे दे मुखिया इमाम ने औरंगजेब दी आई हुई भेटा लैन तो मना कर दिता, आया होया नजराना लैन तो मना कर दिता। आखिया तू गुरुआ दा पीरा दा सूफिया दा कातल है, तू काबे विच आवे तेनू असी ये भी आग्या नहीं देंदे, तू इत्थे कोई नजराना लियावे असि तेरा नजराना भी परवाह नहीं करदे, दा नजराना वापस आया से। खैर आखिया मेरी भुल होई, मैं तुहानू प्यार सहित एक बेनती करदा, आनंदपुर साहिब दा किला खाली कर जाओ। आनंदपुर साहिब दा किला खाली करना राज ते सल्तनत दी शान है, क्योंकि लंबे समय तो घेरा पिया है, घेरे दा नुकसान बहुत वड्डा होया, तुहाडा नुकसान होया पर थोड़ा होया, साडी हेठी बड़ी है ते पहाड़ी राजियां दी नजर दे अंदर भी आनंदपुर शहर रड़कदा है। तुसी आनंदपुर शहर खाली करो ते दखण दे अंदर आ जाओ, मैं तुहाडे रहण दा इंतजाम आप करदा, तुहाडा डेरा मैं आप बनवावांगा सरकारी खर्चे दे उत्ते, तुहाडे रहण दा इंतजाम करांगा, भोजन प्रशादे दा इंतजाम करांगा, तुसी इत्थे रह के ते रब दा पैगाम वंडदे रहना, उपदेश देंदे रहना, तुहानू कोई रोक टोक नहीं होएगी, सरकारी मदद मिलेगी, सरकारी मदद। ए चिट्ठी आउंदी है धन श्री गुरु गोबिंद सिंह पातशाह महाराज जी दे कोल। औरंगजेब अपनियां कसमां नूं भुला देंदा है। खैर मैं आउण वाले समय दे अंदर बेनती करांगा, हुण केवल इशारतन बेनती समझण दी कृपा करियो। सतगुरु जदों किला खाली करदे ने ते इन्हां दा घेरा पैंदा है, फिर चलदे चलदे सतगुरु चमकौर दी जंग तों बाद अगे पहुंचदे ने नगर दीना कांगड़ दे अंदर, उत्थे बह के लिखदे ने जफरनामा ते लिखदे ने औरंगजेब दे नां दे उत्ते, एक फतेहनामा एक जफरनामा औरंगजेब दे नां दे उत्ते। उस जफरनामे दे अंदर पातशाह ने दो बोल कह लगे, औरंगजेब ना इमां प्रस्ती ना ओ जाए दी, धन गुरु गोबिंद सिंह पातशाह दे बचन, ऐ औरंगजेब तू ईमान दे उत्ते पहरा देण वाला नहीं है, ना इमां, इमां दा मतलब ईमान, ईमान दा मतलब धर्म, प्रस्ती धर्म दा प्रस्ती तू नहीं है, धर्म दा पूजक नहीं है, ना ओ जाए दी ते ना तू अपने दीन अपने मजहब अपने मुस्लिम धर्म दा ही हमदर्द है। गुरु गोबिंद सिंह ने दो गल्लां कहियां। अगली पंक्ति विच कहन लगे, ना साहिब सनासी ना तेनु अल्लाह ताला खुदावंद पाक दी कोई सनास है। सनास कहिंदे ने ज्ञान नूं, सनास कह देंदे ने अकल नूं, ना तेरे पास खुदावंद पाक दा ही कोई ज्ञान है, ना मुहम्मद यकीन ते ना तेनु हजरत मुहम्मद साहब दे उत्ते भरोसा है। यकीन दा मतलब यकीन, हजरत मुहम्मद साहब दे उत्ते भी तेनु कोई भरोसा नहीं है। एक शेर दे अंदर पातशाह ने इस तरह कहा। अगला शेर जफरनामे दे अंदर लिखिया, उहदे विच कहिंदे ने कि तुरा तुरक बाजी बा मकरू रिया, ऐ औरंगजेब तैनू अपने मकर ते धोखे दे उत्ते बड़ा भरोसा है, तैनू अपनी दिमागी कुणतर दे उत्ते, पतंगबाजी दे उत्ते, अकल दे उत्ते और मकारी चलाकी दे उत्ते बड़ा भरोसा है, मरा चारा साजी बा सिदको सफा, ते मैनू अपने मन दी पवित्रता दे उत्ते भरोसा है, मैं हर गल मन दी पवित्रता दे नाल तुहाडे नाल करदा, तुसी हर गल खोट रख के करदे हो,
ਤੁਸੀਂ ਹਰ ਗੱਲ ਚਲਾਕੀ ਰੱਖ ਕੇ ਕਰਦੇ ਹੋ, ਤੁਸੀਂ ਹਰ ਗੱਲ ਮਕਾਰੀ ਦੇ ਨਾਲ ਚਲਾਕੀ ਦੇ ਨਾਲ, ਪਰ ਮੈਂ ਹਰ ਗੱਲ ਕਰ ਰਿਹਾ ਤੇ ਕਰ ਰਿਹਾ ਮਨ ਦੀ ਪਵਿੱਤਰਤਾ ਦੇ ਨਾਲ। ਇੱਕ ਬੇਨਤੀ ਮੈਂ ਹੋਰ ਕਰਾਂ, ਜ਼ਫਰਨਾਮੇ ਦੇ ਅੰਦਰ ਅੱਗੇ ਚਲਦਿਆਂ ਚਲਦਿਆਂ ਪਾਤਸ਼ਾਹ ਨੇ ਇੱਕ ਗੱਲ ਕਹੀ, ਕਹਿਣ ਲੱਗੇ ਔਰੰਗਜ਼ੇਬ ਤੂੰ ਅੱਜ ਵੀ ਕੀਤੇ ਹੋਏ ਗੁਨਾਹਾਂ ਤੇ ਤੌਬਾ ਕਰੇ, ਪਿਛਲਿਆਂ ਗੁਨਾਹਾਂ ਦੀ ਭੁੱਲ ਮੰਨੇ, ਅੱਗੋਂ ਵਾਸਤੇ ਆਪਣੇ ਮਨ ਨੂੰ ਸਾਫ਼ ਕਰਕੇ ਖੁਦਾ ਦੇ ਮਾਰਗ ਤੇ ਚੱਲਣਾ ਚਾਹੇ ਤੇ ਮੈਂ ਅੱਜ ਵੀ ਤੈਨੂੰ ਖੁਦਾ ਦਾ ਨੇਕ ਤੇ ਪਾਕ ਰਸਤਾ ਬਿਆਨ ਕਰਨ ਲਈ ਤਿਆਰ ਹਾਂ। ਜ਼ਫਰਨਾਮੇ ਦੇ ਅੰਦਰ ਪਾਤਸ਼ਾਹ ਨੇ ਨਾ ਔਰੰਗਜ਼ੇਬ ਦੇ ਨਾਂ ਤੇ ਇੱਕ ਬੋਲ ਹੋਰ ਬੋਲਿਆ, ਕਹਿਣ ਲੱਗੇ ਨਾ ਜ਼ੇਬਦ, ਜ਼ੇਬਦ ਦਾ ਮਤਲਬ ਹੁੰਦਾ ਹੈ ਸ਼ੋਭਨਾ। ਮੈਰਿਜ ਕਰ ਚੁੱਕਾ, ਜਿਸ ਤਖ਼ਤ ਦੇ ਉੱਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ, ਫਾਰਸੀ ਦੇ ਅੰਦਰ ਉਹਨੂੰ ਕਹਿ ਦਿੰਦੇ ਨੇ ਔਰੰਗ, ਵੱਡੇ ਤਖ਼ਤ ਨੂੰ ਫਾਰਸੀ ਵਿੱਚ ਕਹਿੰਦੇ ਨੇ ਔਰੰਗ, ਜਿਸ ਤਖ਼ਤ ਦੇ ਉੱਤੇ ਬਹਿ ਕੇ ਕੋਈ ਬੁਲਾਰਾ ਸੰਗਤਾਂ ਦੇ ਰੂਬਰੂ ਹੁੰਦਾ ਹੈ ਇਹਨੂੰ ਕਹਿ ਦਿੰਦੇ ਨੇ ਫਾਰਸੀ ਵਿੱਚ ਮਸਨਦ। ਜ਼ੇਬ ਦਾ ਅਖਰੀ ਅਰਥ ਹੈ ਜੱਜੇ ਪੈਰ ਬਿੰਦੀ ਲਾ ਕੇ, ਜ਼ੇਬ ਦਾ ਅਖਰੀ ਅਰਥ ਹੈ ਸ਼ੋਭਾ। ਇਹਦਾ ਨਾਂ ਤੇ ਹੈ ਮਯੂਦੀਨ, ਇਹਨੇ ਨਾਂ ਬਦਲ ਕੇ ਰੱਖ ਲਿਆ ਔਰੰਗਜ਼ੇਬ। ਮੈਂ ਦਿੱਲੀ ਦੇ ਵੱਡੇ ਤਖ਼ਤ ਦੀ ਰੌਣਕ ਸ਼ੋਭਾ, ਪਾਤਸ਼ਾਹ ਯਾਦ ਕਰਵਾ ਰਹੇ ਨੇ ਨਾ ਜ਼ੇਬਦ, ਤੁਰਾ ਨਾਮ ਔਰੰਗਜ਼ੇਬ। ਐ ਔਰੰਗਜ਼ੇਬ ਤੈਨੂੰ ਤੇਰਾ ਨਾਂ ਸ਼ੋਭਦਾ ਨਹੀਂ ਹੈ, ਕਿ ਔਰੰਗਜ਼ੇਬਾਂ ਨਾ ਅਯਦ ਫਰੇਬ। ਜਿਹੜੇ ਔਰੰਗਜ਼ੇਬ ਹੁੰਦੇ ਨੇ ਵੱਡੇ ਤਖ਼ਤਾਂ ਦੇ ਉੱਤੇ ਬਹਿਣ ਵਾਲੇ ਹੁੰਦੇ ਨੇ, ਉਹਨਾਂ ਦਾ ਦਿਲ ਵੀ ਵੱਡਾ ਹੁੰਦਾ ਹੈ, ਉਹਨਾਂ ਦੇ ਕੋਲ ਚਲਾਕੀ ਮਕਾਰੀ ਧੋਖਾ ਧੜੀ ਇਹ ਖੋਟ ਨਹੀਂ ਹੁੰਦਾ। ਜਿਹੜੇ ਔਰੰਗਜ਼ੇਬ ਨੇ ਤੇਰੇ ਕੋਲ ਇਹ ਸਾਰੀਆਂ ਚੀਜ਼ਾਂ ਨੇ, ਇਸ ਕਰਕੇ ਤੈਨੂੰ ਤੇਰਾ ਇਹ ਨਾਂ ਸ਼ੋਭਦਾ ਨਹੀਂ ਹੈ। ਔਰ ਇਹ ਸ਼ੇਰ ਵੀ ਸਤਿਗੁਰੂ ਨੇ ਜ਼ਫਰਨਾਮੇ ਵਿੱਚ ਕਿਹਾ। ਖੈਰ, ਔਰੰਗਜ਼ੇਬ ਦਾ ਪੱਤਰ ਆਉਂਦਾ ਹੈ, ਅਨੰਦਪੁਰ ਸਾਹਿਬ ਦੇ ਅੰਦਰ ਸਿੱਖ ਥੋੜੇ ਨੇ। ਇੱਕ ਮੈਂ ਹੋਰ ਬੇਨਤੀ ਕਰਾਂ ਵਡੇਰੀਆਂ ਮਾਵਾਂ ਨੂੰ ਤੇ ਛੋਟਿਆਂ ਬੱਚਿਆਂ ਨੂੰ, ਅਨੰਦਪੁਰ ਸਾਹਿਬ ਦਾ ਘੇਰਾ ਜਦੋਂ ਪੈਣਾ ਸ਼ੁਰੂ ਹੋਇਆ ਹੈ, ਅੰਤਰਜਾਮੀ ਦੂਰ ਅੰਦੇਸ਼ੀ ਸਤਿਗੁਰੂ ਜੀ ਨੇ ਵਡੇਰੀਆਂ ਮਾਵਾਂ ਤੇ ਬੱਚਿਆਂ ਨੂੰ ਪਹਿਲਾਂ ਹੀ ਬਾਹਰ ਕਰਨਾ ਸ਼ੁਰੂ ਕਰ ਦਿੱਤਾ ਸੀ, ਜਾਣਦੇ ਸਨੇ ਸਮਾਂ ਆਉਣ ਵਾਲਾ ਹੈ। ਅਨੰਦਪੁਰ ਸਾਹਿਬ ਦੇ ਅੰਦਰ ਇੱਕ ਅੰਤਮ ਫੈਸਲਾ ਲਿਆ ਗਿਆ ਤੇ ਉਸ ਅੰਤਮ ਫੈਸਲੇ ਦੇ ਅੰਦਰ ਇਹ ਹੈ ਕਿ ਕੁਝ ਸਮਾਂ ਜਾਂ ਤੇ ਅਨੰਦਪੁਰ ਸਾਹਿਬ ਦੇ ਅੰਦਰ ਟਿਕਿਆ ਜਾਏ ਤੇ ਜਾਂ ਫਿਰ ਅਨੰਦਪੁਰ ਸਾਹਿਬ ਦਾ ਕਿਲਾ ਖਾਲੀ ਕੀਤਾ ਜਾਏ। ਸਿੰਘਾਂ ਦਾ ਮਸ਼ਵਰਾ, ਸਿੰਘਾਂ ਦੀ ਸਲਾਹ ਪੁੱਛੀ ਗਈ। ਬਹੁਤਿਆਂ ਦੀ ਰਾਏ ਇਹ ਆਈ ਕਿ ਪਾਤਸ਼ਾਹ ਅੰਦਰ ਭੁੱਖ ਦੇ ਨਾਲ ਮਰਾਂਗੇ, ਕਿਉਂ ਨਾ ਮੈਦਾਨੇ ਜੰਗ ਦੇ ਅੰਦਰ ਜੂਝ ਕੇ ਮਰੀਏ, ਸ਼ਹਾਦਤ ਦਾ ਜਾਮ ਪੀ ਜਾਵਾਂਗੇ, ਗੱਲ ਵੱਖਰੀ ਹੈ, ਤੇ ਹੋ ਸਕਦਾ ਹੈ ਨਿਰੰਕਾਰ ਦੀ ਕਿਰਪਾ ਦੇ ਨਾਲ ਅੱਗੇ ਨਿਕਲ ਵੀ ਚੱਲੀਏ। ਪਾਤਸ਼ਾਹ ਅੰਤਰਜਾਮੀ ਨੇ ਹਰ ਫੈਸਲਾ ਆਪ ਲੈਣ ਦੀ ਕਰਨ ਦੀ ਸਮਰੱਥਾ ਰੱਖਦੇ ਨੇ, ਪਰ ਸਿੱਖਾਂ ਦਾ ਮਾਣ ਤਾਣ ਕਾਇਮ ਰੱਖਣ ਵਾਸਤੇ ਉਹਨਾਂ ਨੂੰ ਫਿਰ ਵੀ ਪੁੱਛ ਲੈਂਦੇ ਨੇ, ਉਹਨਾਂ ਦਾ ਮਾਣ ਤਾਣ ਬਰਕਰਾਰ ਰੱਖਣ ਵਾਸਤੇ। ਅਖੀਰੀ ਅੰਤਮ ਫੈਸਲਾ ਹੋਇਆ ਕਿ ਅਨੰਦਪੁਰ ਸਾਹਿਬ ਜੀ ਦਾ ਕਿਲਾ ਖਾਲੀ ਕੀਤਾ ਜਾਏ। ਅਨੰਦਪੁਰ ਸਾਹਿਬ ਦਾ ਕਿਲਾ ਜਦ ਖਾਲੀ ਕਰਨ ਦਾ ਵਿਚਾਰ ਬਣਿਆ, ਦਸੰਬਰ ਦਾ ਮਹੀਨਾ ਹੈ, ਦੂਸਰੇ ਪਾਸੇ ਪੋਹ ਦਾ ਮਹੀਨਾ ਹੈ। ਸਿੰਘਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਹਨਾਂ ਦੀਆਂ ਜ਼ਿੰਮੇਵਾਰੀਆਂ ਸਮਝਾਉਣੀਆਂ ਸ਼ੁਰੂ ਕੀਤੀਆਂ। ਵਿਉਂਤਬੰਦੀ ਦੇ ਨਾਲ, ਤਕਨੀਕੀ ਦੇ ਨਾਲ ਜਥੇ ਵੰਡੇ ਗਏ 1,200 ਸਿੰਘ ਨੇ, ਔਰ ਜਥੇਦਾਰ ਥਾਪੇ ਗਏ। ਇਹ ਜਥੇਦਾਰ 100 ਸਿੰਘ ਦਾ, ਇਹ ਜਥੇਦਾਰ 200 ਸਿੰਘ ਦਾ, ਇਹ ਜਥੇਦਾਰ 300 ਸਿੰਘ ਦਾ। ਗਿਣਤੀ ਦੇ 40-45 ਸਿੰਘ ਨੇ ਜਿਨ੍ਹਾਂ ਨੇ ਆਪ ਫੈਸਲਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸੁਣਾਇਆ ਤੇ ਸੁਣਾਇਆ ਬੇਨਤੀ ਰੂਪ ਦੇ ਅੰਦਰ। ਪਾਤਸ਼ਾਹ, ਅਸੀਂ ਜੋ 40-45 ਸਿੰਘ ਹਾਂ, ਸਾਡਾ ਇਹ ਫੈਸਲਾ, ਅਸੀਂ ਤੁਹਾਡੇ ਇਰਦ ਗਿਰਦ ਰਵਾਂਗੇ, ਤੁਹਾਡੇ ਚਾਰ ਚੁਫੇਰੇ ਰਵਾਂਗੇ। ਉਸ ਵਕਤ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਕ ਸਿੱਖ ਨੂੰ ਆਪਣੇ ਕੋਲ ਬੁਲਾਉਂਦੇ ਨੇ, ਜਿਹਦਾ ਨਾਮ ਹੈ ਭਾਈ ਗੁਰਬਖਸ਼ ਸਿੰਘ। ਇਹ ਅਨੰਦਪੁਰ ਸਾਹਿਬ ਦੇ ਅੰਦਰ ਹੀ ਰਹਿੰਦਾ ਹੈ, ਵੈਸੇ ਉਦਾਸੀ ਮਤ ਦੇ ਨਾਲ ਜ਼ਿਆਦਾ ਸੰਬੰਧ ਰੱਖਦਾ ਹੈ, ਤੇ ਅੱਜ ਵਰਗੇ ਉਦਾਸੀ ਨਹੀਂ, ਉਦੋਂ ਦੇ ਉਦਾਸੀ ਤੇ ਨਿਰਮਲੇ ਵੀ ਮੁਕੰਮਲ ਤੌਰ ਤੇ ਗੁਰਮਤ ਦੇ ਧਾਰਨੀ ਸਨ, ਵੱਖਰਾ ਪੰਥ ਨਹੀਂ। ਖੈਰ, ਇਹਨੂੰ ਗੁਰਬਖਸ਼ ਸਿੰਘ ਨੂੰ ਕੋਲ ਬੁਲਾਇਆ ਹੈ ਤੇ ਗੁਰਬਖਸ਼ ਸਿੰਘ ਦੇ ਸੀਸ ਦੇ ਉੱਤੇ ਰਹਿਮਤ ਦਾ ਥਾਪੜਾ ਰੱਖ ਕੇ ਪਾਤਸ਼ਾਹ ਕਹਿਣ ਲੱਗੇ, ਗੁਰਬਖਸ਼ ਸਿੰਘ ਜੀ, ਤੁਹਾਡੀ ਜ਼ਿੰਮੇਵਾਰੀ ਹੈ ਅਨੰਦਪੁਰ ਸਾਹਿਬ ਦੇ ਅੰਦਰ ਰਹਿਣਾ ਹੈ ਤੇ ਅਨੰਦਪੁਰ ਸਾਹਿਬ ਦੇ ਅੰਦਰ ਗੁਰਦੁਆਰਿਆਂ ਦੀ ਸੰਭਾਲ ਕਰਨੀ ਹੈ।
ਇਹ ਜ਼ਿੰਮੇਵਾਰੀ ਭਾਈ ਗੁਰਬਖਸ਼ ਸਿੰਘ ਜੀ ਨੂੰ ਸੌਂਪੀ ਗਈ, ਸਪੁਰਦਾਰੀ ਉਹਨਾਂ ਨੂੰ ਦਿੱਤੀ। ਕੀਰਤਪੁਰ ਸਾਹਿਬ ਵਾਲਾ ਪਾਸਾ ਫੌਜ ਨੇ ਖਾਲੀ ਕਰ ਦਿੱਤਾ ਹੈ, ਕਿਉਂਕਿ ਅੰਦਰ ਦੀਆਂ ਖਬਰਾਂ ਬਾਹਰ ਜਾਣੀਆਂ ਸ਼ੁਰੂ ਹੋਈਆਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਨੰਦਪੁਰ ਸਾਹਿਬ ਨੂੰ ਖਾਲੀ ਕਰਨ ਲਈ ਰਾਜ਼ੀ ਨੇ, ਤਿਆਰ ਹੋ ਚੁੱਕੇ ਨੇ। ਇਨ੍ਹਾਂ ਨੇ ਇੱਕ ਵਾਰ ਧੋਖਾ ਦੇਣ ਵਾਸਤੇ, ਕਿਉਂਕਿ ਇਧਰੋਂ ਔਰੰਗਜ਼ੇਬ ਦੀ ਵੀ ਚਾਲ ਸੀ ਕਿ ਇੱਕ ਵਾਰ ਰਸਤਾ ਖਾਲੀ ਕਰੋ ਤੇ ਜਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬਾਹਰ ਨਿਕਲ ਆਉਣਗੇ ਤੁਹਾਡੇ ਕੋਲ ਫੌਜ ਬੜੀ, ਤੁਸੀਂ ਇੱਕਦਮ ਹੱਲਾ ਕਰ ਦੇਣਾ, ਬਾਕੀਆਂ ਨੂੰ ਮਾਰ ਮੁਕਾ ਦੇਣਾ ਤੇ ਧਨ ਦੌਲਤ ਦਾ ਖਜ਼ਾਨਾ ਲੁੱਟ ਲੈਣਾ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਜਿਉਂਦਿਆਂ ਪਕੜ ਕੇ ਮੇਰੇ ਪਾਸ ਲੈ ਆਉਣਾ। ਇਹ ਔਰੰਗਜ਼ੇਬ ਤੇ ਤਮਾਮ ਮੁਗਲ ਫੌਜਾਂ ਤੇ ਪਹਾੜੀ ਫੌਜਾਂ ਦੀ ਇੱਕ ਸੋਚੀ ਸਮਝੀ ਸਾਜਿਸ਼ ਹੈ। ਖਬਰ ਪਹੁੰਚੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਨੰਦਪੁਰ ਦਾ ਕਿਲਾ ਖਾਲੀ ਕਰਨ ਵਾਲੇ ਨੇ। ਫੌਜ ਨੇ ਉਹ ਰਸਤਾ ਛੱਡ ਦਿੱਤਾ ਹੈ, ਸਾਫ਼ ਕਰ ਦਿੱਤਾ ਹੈ, ਜਿਹੜਾ ਰਸਤਾ ਚੱਲਦਾ ਚੱਲਦਾ ਕੀਰਤਪੁਰ ਸਾਹਿਬ ਨੂੰ ਜਾ ਰਿਹਾ। ਇੱਕ ਮੈਂ ਹੋਰ ਬੇਨਤੀ ਕਰਦਾ ਚੱਲਾਂ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਰਵੇਸ਼ ਪਿਤਾ, ਕਿੰਨਾ ਪਹਾੜ ਵਰਗਾ, ਹਿਮਾਲਿਆ ਪਰਬਤ ਵਰਗਾ ਉਹਨਾਂ ਦੇ ਕੋਲ ਜਿਗਰਾ ਹੌਂਸਲਾ ਹੈ। ਇੱਕ ਪਾਸੇ ਮੁਗਲ ਫੌਜਾਂ ਪਾਤਸ਼ਾਹ ਦੇ ਵਿਰੋਧ ਵਿਚ ਨੇ, ਦੂਸਰੇ ਪਾਸੇ ਜਿਨ੍ਹਾਂ ਨੂੰ ਆਪਣੇ ਕਿਹਾ ਜਾ ਰਿਹਾ, ਆਪਣੇ ਸਾਡੇ ਆਪਣੇ ਹਿੰਦੂ ਭਰਾ, ਉਹ ਵਿਰੋਧ ਦੇ ਉੱਤੇ ਖੜੇ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਨੇ ਦੇ ਅੰਦਰ ਬੈਠੇ ਹੋਏ ਫਕੀਰ ਦਰਵੇਸ਼ ਦੀ ਤਰ੍ਹਾਂ ਅਜੇ ਵੀ ਕੋਈ ਚਿਹਰੇ ਦੇ ਉੱਤੇ ਚਿੰਤਾ ਦਾ ਚਿੰਨ ਨਹੀਂ, ਅਫਸੋਸ ਨਹੀਂ, ਇਤਰਾਜ਼ ਨਹੀਂ, ਚਿਹਰੇ ਦਾ ਜਾਹੋ ਜਲਾਲ ਔਰ ਤੇਜ ਤਪ ਉਹੀ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਨਾਲ 36 ਸਾਲ ਉਮਰ ਦੇ ਅੰਦਰ ਪਹੁੰਚ ਚੁੱਕੇ ਸਾਡੇ ਸਤਿਕਾਰਯੋਗ ਮਾਤਾ ਸੁੰਦਰੀ ਜੀ ਵੀ ਨੇ। ਇੱਕ ਮੈਂ ਹੋਰ ਬੇਨਤੀ ਕਰਦਾ ਚੱਲਾਂ, 1688 ਦੇ ਅੰਦਰ ਮਾਤਾ ਨਾਨਕੀ ਜੀ ਆਨੰਦਪੁਰ ਸਾਹਿਬ ਵਿੱਚ ਹੀ ਚਲਾਣਾ ਕਰ ਗਏ ਸਨ। ਮਾਤਾ ਨਾਨਕੀ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਾਦੀ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਮਹਿਲ ਉਹ ਚਲਾਣਾ ਕਰ ਗਏ ਆਨੰਦਪੁਰ ਸਾਹਿਬ ਦੇ ਅੰਦਰ। ਮਾਤਾ ਸੁੰਦਰੀ ਜੀ ਦੀ ਉਮਰ ਤਕਰੀਬਨ 36 ਸਾਲ ਹੈ ਤੇ ਮਾਤਾ ਸਾਹਿਬ ਕੌਰ ਖਾਲਸੇ ਦੀ ਮਾਤਾ ਉਹਨਾਂ ਦੀ ਉਮਰ ਹੋਰ ਛੋਟੀ, ਸਰੀਰ ਕਰਕੇ ਉਮਰਾਂ ਅਜੇ ਬਹੁਤ ਛੋਟੀ, ਅੰਦਰੋਂ ਬਜ਼ੁਰਗ ਨੇ। ਮਾਤਾ ਸੁੰਦਰੀ ਜੀ ਮਾਤਾ ਸਾਹਿਬ ਕੌਰ ਜੀ ਨਾਲ ਨੇ ਮੁਗਲ ਫੌਜਾਂ ਦਾ ਘੇਰਾ ਹੈ। 6 ਤੇ 7 ਪੋਹ ਦੀ ਦਰਮਿਆਨੀ ਰਾਤ, ਅੱਧੀ ਰਾਤ, 6 ਤੇ 7 ਪੋਹ ਵਾਲੀ ਵਿਚਕਾਰਲੀ ਰਾਤ, ਦਸੰਬਰ ਦਾ ਪਹਿਲਾ ਹਫਤਾ ਬਣਦਾ ਹੈ, ਪਹਿਲੀ ਵੀਕ ਦਸੰਬਰ ਦੀ ਰਾਤ ਦੇ ਚੌਥਾ ਪੈਰ, 3 ਪੈਰ ਜਾਮਣੀ ਦੇ ਬੀਤ ਗਏ, ਤਿਆਰੀ ਕੀਤੀ ਗਈ, ਰਾਤ ਦਾ ਚੌਥਾ ਪੈਰ ਹੈ ਔਰ ਪੈਰਾਂ ਦੀ ਗਿਣਤੀ ਵਿਦਵਾਨਾਂ ਨੇ ਇਸ ਤਰ੍ਹਾਂ ਕੀਤੀ ਹੈ, ਚਾਹੇ ਉਹ ਪੈਰ ਦਿਨ ਦੇ ਨੇ ਚਾਹੇ ਉਹ ਪੈਰ ਰਾਤ ਦੇ ਨੇ। 6 ਤੋਂ 9 ਪਹਿਲਾ ਪੈਰ, 9 ਤੋਂ 12 ਦੂਜਾ ਪੈਰ, 12 ਤੋਂ 3 ਤੀਜਾ ਪੈਰ, 3 ਤੋਂ ਦੁਬਾਰਾ 6 ਵਜੇ ਤੱਕ ਚੌਥਾ ਪੈਰ, ਭਾਵੇਂ ਉਹ ਰਾਤ ਦੇ ਪੈਰ ਨੇ ਤੇ ਭਾਵੇਂ ਦਿਨ ਦੇ ਪੈਰ ਨੇ। ਤਕਰੀਬਨ ਰਾਤ ਦੇ ਚੌਥੇ ਪੈਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖੁਦਾਵੰਦ ਕਰੀਮ ਦੇ ਚਰਨਾਂ ਵਿੱਚ ਅਰਦਾਸਾ ਸੋਧਿਆ। ਆਨੰਦਪੁਰ ਸਾਹਿਬ ਦਾ ਕਿਲਾ ਸਦਾ ਵਾਸਤੇ ਉਹਨੂੰ ਵਿਦਾ ਕਹਿ ਕੇ ਤਿਲਾਂਜਲੀ ਦੇ ਕੇ ਪਾਤਸ਼ਾਹ ਕਿਲਾ ਖਾਲੀ ਕਰਕੇ ਚੱਲ ਪੈਂਦੇ ਨੇ। ਇਸ ਵਿਚਕਾਰਲੀ ਰਾਤ ਨੂੰ ਅੱਗੇ ਰਸਤਾ ਸਾਫ਼ ਹੈ, ਤੁਰੇ ਜਾ ਰਹੇ ਨੇ, ਚਲਦੇ ਚਲਦੇ ਕੀਰਤਪੁਰ ਤੇ ਨੇੜੇ ਹੀ ਪਹੁੰਚੇ ਨੇ ਤੇ ਬਸ ਪਿੱਛੋਂ ਅਜਮੇਰ ਚੰਦ ਭੀਮ ਚੰਦ ਦਾ ਪੁੱਤਰ ਇਧਰੋਂ ਵਜ਼ੀਰ ਖਾਂ, ਮੁਗਲ ਫੌਜਾਂ, ਪਹਾੜੀ ਫੌਜਾਂ ਚਾਰ ਚੁਫੇਰਿਓਂ ਆਣ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਘੇਰਾ ਪਾ ਲੈਂਦੇ ਨੇ। ਇਥੋਂ ਚੱਲਦੇ ਚਲਾਉਂਦੇ, ਲੜਦੇ ਲੜਾਉਂਦੇ ਥੋੜਾ ਅੱਗੇ ਹੋਏ, ਇਥੋਂ ਤਕਰੀਬਨ 5 ਕੁ ਮੀਲ ਦੀ ਦੂਰੀ ਦੇ ਉੱਤੇ ਅੱਗੇ ਸਰਸਾ ਬਰਸਾਤੀ ਨਦੀ ਹੈ, ਇੱਥੇ ਪਹੁੰਚ ਜਾਂਦੇ ਨੇ। ਇੱਥੇ ਕਮਾਸ਼ਾਨ ਦਾ ਯੁੱਧ ਹੁੰਦਾ ਹੈ, ਇਹ ਰਹਿੰਦਾ ਬਰਤਾਂਤ ਆਉਣ ਵਾਲੇ ਕੱਲ ਨੂੰ ਆਪ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ